हर एक युग की लीला बखरी होंगी। राम जी ने किने राम कहना सी जे रावण ना होंदा, ते कृष्ण जी ने किने कृष्ण कहना सी जे कंस ना होंदा। पर हुण वेला आ कलयुग की लीला दा। जनाब जदों भी किसी वड्डे मुजरम नूं हाथ पाईदा फिर बड़े इज्जतदार लोकां दे सानूं फोन आ जांदे, सानूं तां अपनी इज्जत बचाउणी औखी हो जांदी है। नेरियां उसे रुख नूं पड़दियां ने जिहदियां जड़ां पहलां तों कमजोर होंदियां। पर एक नशा जो थोड़ी पंजाब पुलिस की अपनी खोज, पाउडर नाम का नशा जेड़ा कि मेरे वर्गे मुंडियां दी जिंदगियां खराब करन नूं बनाया जांदा। थोड़े लोकां दी फीलिंग ही मरवाउंदी है तुहानूं। भाई सिरा होए भाई अत होए हर गैंगस्टर दी पोस्ट थल्ले आ कमेंट हुंदे गड्डी कीदी है। लगदा शहर च नवा आया, मैं तां इन्ना पुछण दी किसे दी हिम्मत नहीं हुंदी। थोड़ी छेती लिहाज पा लेना। मावा चीज ही ऐसी है जी, दो बार किसी नूं खवाओ या किसी तों खा लो लिहाज तो पै जांदा। ਬਾਣੀ ਦੇ ਪਿਤਾ ਦਾ ਕਤਲ ਖੇਤ 'ਚ ਹੋਇਆ ਸੀ। ਲੋਕ ਕਹਿੰਦੇ ਸੀ ਸਰਵਣ ਦੀ ਮੌਤ 'ਤੇ ਤਾਂ ਰੱਬ ਵੀ ਰੋਇਆ। ਸਿਆਣੇ ਕਹਿੰਦੇ ਆ ਕਿ ਇਹ ਦੁਨੀਆਂ ਚੰਗੇ ਲੋਕਾਂ ਕਰਕੇ ਚੱਲਦੀ ਆ, ਪਰ ਇਹਨੂੰ ਦਿਲਚਸਪ ਤਾਂ ਭੈੜੇ ਲੋਕ ਹੀ ਬਣਾਉਂਦੇ ਆ। ਉਹ ਕਮਲਿਆ, ਪੈੜਾਂ 'ਤੇ ਬੰਦਿਆਂ ਦੀਆਂ ਆਉਂਦੀਆਂ ਨੇ, ਮੂਸਾ ਤਾਂ ਇੱਕ ਛਲਾਵਾ ਹੈ। ਆਪਾਂ ਇਸ ਨਕਸ਼ੇ ਦਾ ਭਾਰ ਹੌਲਾ ਨਾ ਕਰ ਦਈਏ, ਹਰਿਆਣੇ ਪੰਜਾਬ ਦਾ ਰੌਲਾ ਹੀ ਮੁਕਾ ਦਿੰਦੇ। ਸ਼ਾਇਦ ਆਪਾਂ ਕਿਸੇ ਬਹੁਤ ਵੱਡੇ ਖਤਰੇ ਦਾ ਪਿੱਛਾ ਕਰ ਰਹੇ ਹਾਂ। ਬਹੁਤ ਵੱਡੀ ਗੇਮ ਹੈ ਮੁੰਡਿਓ, ਤੁਸੀਂ ਵਿੱਚ ਨਾ ਹੋ। ਕਦੇ ਕਦੇ ਮੈਨੂੰ ਆਪਣੇ SSP ਸਾਹਿਬ ਤੇ ਸ਼ੱਕ ਹੁੰਦਾ। ਓਏ ਕਰੇ ਵਾਲਾ, ਤੂੰ ਆਪਣੇ ਮੁੰਡੇ ਦਾ ਕਾਤਲ ਆ, ਹੁਣ ਕੀ ਕਰੇਗਾ ਇਸ ਸਾਰੀ ਮਾਇਆ ਦਾ। ਭੁੱਖ ਲੱਗੀ ਵਿਚਾਰਿਆਂ ਨੂੰ, ਮੇਰੇ ਤੋਂ ਨਾ ਜਾਨਵਰਾਂ ਦੀ ਭੁੱਖ ਬਰਦਾਸ਼ਤ ਜੀ ਨਹੀਂ। ਆਪਾਂ ਕਿਸੇ ਧਰਤੀ ਹੇਠਲੇ ਬਲਦ ਦੇ ਸਿੰਘਾਂ ਨੂੰ ਹੱਥ ਪਾ ਲਿਆ। ਛੋਟੇ ਪੰਜਾਬ ਦੇ ਲੀਡਰ ਤੇ ਅਫਸਰ ਪੈਸੇ ਦੇ ਲਾਲਚ ਜਾਂ ਫੁਕਰਬਾਜ਼ੀ ਵਿੱਚ ਕਦੋਂ ਵੱਡੀ ਗੇਮ ਦਾ ਮੋਹਰਾ ਬਣ ਜਾਂਦੇ, ਇਹਨਾਂ ਨੂੰ ਆਪ ਨਹੀਂ ਪਤਾ ਲੱਗਦਾ। ਸਰ ਮੂਸਾ ਬਹੁਤ ਛਾਤਰ ਹੈ, ਉਹਨੂੰ ਸਿੱਧੇ ਤਰੀਕੇ ਨਾਲ ਨਹੀਂ ਫੜ ਸਕਾਂਗੇ। ਸਾਰੇ ਕੰਮ ਰਾਮ ਬਣ ਕੇ ਵੀ ਨਹੀਂ ਹੁੰਦੇ, ਕੁਝ ਕ੍ਰਿਸ਼ਨ ਬਣ ਕੇ ਵੀ ਕਰਨੇ ਪੈਂਦੇ। ਕਾਤਲ ਕੋਈ ਵੀ ਹੋਵੇ, ਬੜੀ ਛੇਤੀ ਤੇਰੀ ਗ੍ਰਿਫਤ 'ਚ ਹੋਏ।